मेरा बोलता होगा हीरा, मेरा हीरा रब ने बोलिया। मैं देख ली मेरी धी चले गई, तो मेरा पुत चले गया, मैनू नहीं तो पता मेरी धी ने खाना नहीं है। मैं सौंदी हुई ना रात नू बहुत परेशान हूँ, मैं चली मैं नहीं आना, मैं देखी मैं कितने नु जावा, हाय रब्बा मैं कितने नु जावा। सुसाइड नहीं है, ये इंस्टीट्यूशनल मर्डर है, ये सरकार जिम्मेवार है इसकी, सरकार दे नाल लड़ाई है, साड़ी लड़ाई सरकार दे नाल आ, इन्हां नूं दो परिवारां दे विच लजाया गया। मौत दे इंसाफ लई वी असीं वड्डे पद्धर ते संघर्ष करांगे। करीब 1150 तो वध जिहड़े आ ओह असिस्टेंट लैक्चरर ते लाइब्रेरियन जिहड़े आ ओह धरने ते बैठे सीगे कि सानूं जिहड़ा पक्का कीता जाए, सानूं नौकरी जिहड़ी बहाल की जाए, क्योंकि 2021 माफ करना अपॉइंटमेंट लैटर जरूर दिते गए सीगे, पर अध्यापक जिहड़े असिस्टेंट ने आरोप लांदे ने कि अपॉइंटमेंट लैटर ही दिते गए, उस तो बाद सानूं जिहड़े नौकरी नहीं दित्ती गई, यानी नौकरी ते हले तक नहीं रखिया गया, जिहदे करके बलविंदर कौर जिहड़ी अध्यापक है उन्हें देर रात सुसाइड कर रहे हैं। हालांकि पुलिस कुछ होर वर्जन देती है, एक सुसाइड नोट भी सामने आए, इस वक्त असं उन्होंने घर मौजूद हाँ, तो एक बार जरूर थोड़ा अंदर की तस्वीर दिखाने, क्योंकि परिवार का रो रो के बुरा हाल है। उन्होंने एक नहीं सोचा कि नौकरी पिछे इस तरीके उन्होंने घर दी धी अपनी जान गवा बैठेगी। असं एक बार अंदर भी जाके कोशिश करते हैं, क्योंकि उन्होंने नाल के सहायक भी इतने पहुंचे हुए हैं, जेडे कि इस संघर्ष उन्होंने नाल से। सब तो पहला परिवार का एक बार हाल देखो कि आखिरकार की कहना है। माता जी थोनू दुख थोड़ा समझ सकते हैं, थोनू कद पता लग गया भाई सवेरे 2:30 बजे बेटा पाठ करना है, उदे करके ओ सवेरे 2:30 बजे उठया नहाण धोने नू, मैं उठी थी थोड़ी देर बाद, मैं मेनू बाथरूम बहुत आता, मैं तो बाथरूम कर उठी थी, जब मैं उठी मैं ये बाहर खड़ा, मैं क्या ये बाहर कहते खड़ा, मैं सोचा सवेरे सवेरे जल्दी अगे भी उठता अज भी उठ खड़िया बहार खड़ा है, मैं बाथरूम करके पानी पी के मैं बैड पर बैठ गई, कहना मामा मेनू बलविंदर नहीं दिखती बैड पर, है नहीं भी मैं बहार भी देखी जाता, कहना स्कूटरी भी नहीं हैगी, मैं क्या पुत मेनू नहीं पता, उन्हें मोबाइल देखा था मोबाइल च पता लग्या भी वह कहती मेनू ना देखे, मैं तो पते बुलाई पहला उन्हें, मैं कहती अपने शरीर से बहुत परेशान हाँ, मैं चली हाँ मैं नहीं आना, मेनू ना देखो बस कह के चले गई, मेनू नहीं तो पता मेरी धी ने आना नहीं है, मैं सौंदी हुई ना रात नू, मैं देख ली मेरी धी चले गई, मेरा पुत चले गया, मेरा पुत चले गया, अग लगे नौकरी घड़ी हो गए, दो बारी वॉशिंग हो लिया उदा, इसी करके आए छेवें महीने छेवें महीने च जाके टेंशन ले लेंदी थी, आए मेरी धी चलेगी पुला वर्गी, मेरा भुलता होता हीरा, मेरा हीरा रब ने खोलिया, अपॉइंटमेंट लेटर दिता सीगा पर नौकरी नहीं लग रही सी, अपॉइंटमेंट लेटर तो मिलया होया सी, लिए सी मिलया वा था उनू क्या देखी जांदी बेचारी धरने पर भी, ओ एकड़ा बीमार होई भी धरने पर मरी जांदी थी, जाई जांदी थी अपने घर आले नू ले जांदी थी, कदी कदी अपनी मां नू ले जांदी थी, मैं तां मेरे गोडे दुखदे मैं कुड़ी नू फड़ के रहंदी थी घर, मेनू नहीं तां पता एकड़ा होना है, भाई मैं ना सौंदी रात नू, मैं देखी जांदी उनू, परेशानी सी कि दो बार मिसकैरेज भी होया सी, मिसकैरेज दो बारी 6 महीने च हो लिया, उत्ते कुड़ियां नाल भी इन्हां नाल बैठियां गल करके आई हां भी मैं ठीक नहीं है, कि दो बारी मैं पीजी आई फिर दिखा लई दोबारा जाके, पर कहते हो जाना हौली हौली ठीक होना है, मेनू नहीं तो पता है भी एकड़ा हो जाना, साल च दो बारी हो लिया एकड़ा उदा, बहुत परेशान थी ओ, हसबैंड मतलब थोड़े बेठे किथे सीगे उस टाइम जब उन्हें पता लग्या, फिर कोले पिया सीगा उन्हें पता ही नहीं लग्या कद उठ के चले गई, बंदा दुकान च ते थक्या आ रहा हुंदे आ सौ गया ओ, उहदे कोल ते गई आ उन्हें भी नहीं पता लग्या, उह तां तड़के ही उठिया जद उन्हें पाठ करने नूं उठदा है, जद उठ के देखिया तां मैं तां बाथरूम करन कुदरती उठी थी,
ਸਾਨੂੰ ਜਦ ਪਤਾ ਲੱਗਿਆ ਵੀ ਇਹ ਕਿਆ ਪਾਣਾ ਬੀਤ ਗਿਆ। ਜਾਂਦੇ ਹੀ ਅਸੀਂ ਤਾਂ ਟੋਲਦੇ ਵੀ ਹੁੰਦੇ ਆ, ਜਾਂਦੇ ਹੀ ਦੇਖਣ ਲੱਗੇ ਮੈਂ ਕਿੱਧਰ ਗਈ ਮੇਰੀ ਧੀ। ਸਰਕਾਰ ਦੀ ਗਲਤ ਨੀਤੀਆਂ ਸੀਗੀਆਂ ਜਿਹਦੇ ਕਰਕੇ ਬੱਚੀਆਂ, ਗਲਤ ਨੀਤੀਆਂ ਦੀਆਂ। ਜੇ ਸਰਕਾਰ ਦੇ ਦਿੰਦੀ ਜੋਬ ਤਾਂ ਉਹ ਜਿੱਥੇ ਉਹਨੂੰ ਸਟੇਸ਼ਨ ਮਿਲਦਾ ਤਾਂ ਉਹਨੇ ਉੱਥੇ ਚਲੇ ਜਾਣਾ, ਤਾਂ ਚਲੋ ਆਪਣਾ ਆਪਣੇ ਆਰਾਮ ਨਾਲ ਆਪਣੇ ਘਰ ਰਹਿਣਾ ਸੀਗਾ। ਹੁਣ ਵੀ ਇੱਥੇ ਵੀ ਕਿਸੇ ਚੀਜ਼ ਦੀ ਕਮੀ ਨੀ, ਘਰ ਦੀ ਹੌਲੀ ਚੋਲੀ ਹੋਈ ਦੀ। ਮੈਂ ਤਾਂ ਇੱਕ ਇਹਨਾਂ ਦੀ ਸੇਵਾਦਾਰ, ਤੇ ਅਸੀਂ ਤਾਂ ਦੋਨੇ ਉਹਨਾਂ ਦੋਵਾਂ ਨੇ ਕਿਆ ਕਰਨਾ, ਇਹਨਾਂ ਦੇ ਆਪੇ ਆਪਣੇ ਹੱਥ ਚ ਦਾ ਸਾਰਾ। ਪਰੇਸ਼ਾਨ ਹੁੰਦੀ ਸੀ, ਤੁਸੀਂ ਸਮਝਾਇਆ ਨੀ ਕਦੇ ਕਿ ਨੌਕਰੀ ਪਿੱਛੇ ਇੰਨੇ ਕਿਉਂ ਟੈਨਸ਼ਨ ਲੈਣੀ? ਬਹੁਤ ਸਮਝਾਉਂਦੀ ਸੀ ਮੈਂ ਉਹਨੂੰ, ਕਹਿੰਦੀ ਪੁੱਤ ਕੋਈ ਨਾ ਤੈਨੂੰ ਸਭ ਕੁਛ ਰੱਬ ਨੇ ਦਿੱਤਾ ਵਾ। ਉਹ ਜਿਆਦਾ ਟੈਨਸ਼ਨ ਜਿਹੜੇ ਉਹਦੇ ਮਿਸ ਗੈਰਜ ਹੋਏ ਉਹਨਾਂ ਕਰਕੇ ਵੀ ਉਹੀ, ਵੀ ਮੈਂ ਇਹਦੇ ਕਰਕੇ ਟੈਨਸ਼ਨ ਲੈ ਲੈਂਦੀ ਹਾਂ, ਮਿਸ ਗੈਰਜ ਹੋ ਜਾਂਦਾ। ਉਹ ਬਸ ਇਹਦੇ ਕਰਕੇ ਪਰੇਸ਼ਾਨ ਬਹੁਤ ਰਹਿੰਦੀ ਸੀ। ਪਤੀ ਕਿੱਥੇ ਹੁਣ, ਬੇਟਾ ਕਿੱਥੇ ਤੁਹਾਡਾ? ਮੇਰੇ ਪਤੀ ਨੂੰ ਮਾਰ ਉਹਨੂੰ ਪੁਲਿਸ ਅੰਦਰ ਕਰਤਾ, ਉਹਨਾਂ ਨੂੰ ਦੋਵਾਂ ਨੂੰ। ਉਹਨਾਂ ਦੀ ਕਦੀ ਸਾਡੇ ਘਰ ਚ ਆਪਸ ਚ ਲੜਾਈ ਨੀ ਹੋਈ। ਮੇਰੀ ਫੁੱਲਾਂ ਮਰ ਗਈ ਬਹੂ, ਮੇਰੀ ਕਲੋਨੀ ਚ ਪੁੱਛ ਲਓ, ਕਦੀ ਕਿਸੇ ਨੂੰ ਮੈਨੂੰ ਘਰ ਵਿਚ ਆਪਣੇ ਘਰ ਵਾਲੇ ਨੂੰ ਜਾਂ ਮੈਨੂੰ ਮੇਰੇ ਘਰ ਵਾਲੇ ਨੂੰ ਕਦੀ ਕਿਸੇ ਨੂੰ ਉੱਚਾ ਨੀ ਬੋਲੀ। ਪੁਲਿਸ ਕੀ ਕਹਿ ਰਹੀ ਹੈ? ਅਸੀਂ ਕੁਛ ਉਹਨੂੰ ਕਹਿੰਦੇ ਤੇ ਉਹ ਸਾਡੇ ਹੀਰਿਆਂ ਵਰਗੀ ਦੀ ਅਸੀਂ ਕਿਆ ਕਹਿਣਾ ਤਾ। ਘਰ ਦੀ ਹੋਲੀ ਚੋਲੀ ਦੀ ਉਹ ਐਡੇ ਮਹਿਲ ਚਿੱਤੇ ਵੇ, ਇੰਨੀਆਂ ਦੁਕਾਨਾਂ ਲਾਈਆਂ ਵੇ, ਕਿਹਦੇ ਕਰਕੇ? ਉਹਨਾਂ ਕਰਕੇ ਤੀਆਂ, ਉਹਨਾਂ ਨੇ ਵਰਤੀ ਤਾਂ ਸਾਡਾ ਤਾਂ ਕੋਈ ਹੈ ਨੀ। ਉਹੀ ਧੀ ਇੱਕ ਮੇਰੇ ਕੋਲ, ਉਹੀ ਧੀ ਇੱਕ ਮੇਰੀ ਧੀ ਚੰਡੀਗੜ੍ਹ ਵੀ ਆਈ ਵੀ ਉੱਤੇ ਰਹਿੰਦੀ ਆ। ਉਹ ਆਪਣੇ ਘਰ ਖੁਸ਼ ਆ, ਉਹ ਤਾਂ ਕਿਤੇ 6 ਮਹੀਨੇ ਬਾਅਦ ਆਉਂਦੀ ਆ। ਭਾਈ ਓਏ, ਉਹਨਾਂ ਨੂੰ ਬਿਨਾਂ ਮਤਲਬ ਤੇ ਮੈਂ ਤਾਂ ਇੱਕੋ ਪਰੇਸ਼ਾਨ ਆ ਧੀ ਕਰਕੇ। ਇੱਕ ਚੱਕ ਕੇ ਉਹ ਵੀ ਦੋਵੇਂ ਅੰਦਰ ਕਰਦੇ, ਮੈਂ ਕਿੱਥੇ ਨੂੰ ਜਾਵਾ? ਹਾਏ ਰੱਬਾ, ਮੈਂ ਕਿੱਥੇ ਨੂੰ ਜਾਵਾ? ਮੇਰਾ ਤਾਂ ਕੁਛ ਨੀ ਰਿਹਾ, ਮੇਰਾ ਤਾਂ ਸਭ ਕੁਛ ਬਰਬਾਦ ਹੋ ਗਿਆ। ਮੇਰੀ ਧੀ ਚਲੀ ਗਈ, ਮੇਰਾ ਸਭ ਕੁਛ ਬਰਬਾਦ ਕਰ ਗਈ ਉਹ। ਮੇਰੀ ਧੀ ਚਲੀ ਗਈ, ਮੇਰਾ ਕੁਛ ਨੀ ਰਿਹਾ। ਕੁਛ ਸੁਸਾਈਡ ਨੋਟ ਚ ਕੋਈ ਇਹੋ ਜਿਹੀ ਗੱਲ ਲਿਖੀ ਸੀ ਉਹਨਾਂ ਨੇ ਕਿ ਘਰੇ ਕੋਈ ਪਰੇਸ਼ਾਨੀ ਹੈ ਕੁਛ? ਫਿਰ ਪੁਲਿਸ ਕਿਉਂ ਪਰੇਸ਼ਾਨੀ? ਉਹਨੂੰ ਤਾਂ ਕੋਈ ਕੁਛ ਕਹਿੰਦਾ ਨੀ ਸੀ ਕਿ ਸਾਡਾ ਬੇਟਾ, ਅਸੀਂ ਉਹਨੂੰ ਝਿੜਕਣਾ ਵੀ ਆ, ਉਹਨੂੰ ਪਿਆਰ ਵੀ ਕਰਨਾ ਹੈ ਨਾ, ਸਭ ਕੁਛ ਹੁੰਦਾ। ਪਰ ਉਹਨੂੰ ਕਦੀ ਕਿਸੇ ਨੇ ਕੁਛ ਨੀ ਕੀਆ, ਉਹਨੂੰ ਤਾਂ ਇੰਨਾ ਸਾਰੇ ਪਿਆਰ ਕਰਦੇ ਨੇ ਉਹਦੇ ਘਰ ਵਾਲੇ ਨਾਲ। ਮੈਂ ਅੱਜ ਤੱਕ ਉਹਨਾਂ ਦੀ ਲੜਾਈ ਨੀ ਦੇਖੀ, 8 ਸਾਲ ਚ ਮੇਰੇ ਨਾਲ ਕਦੀ ਲੜਾਈ ਨੀ। ਮੈਂ ਤਾਂ ਹੀ ਰੋਂਦੀ, ਮੇਰੇ ਨਾਲ ਲੜ ਕੇ ਹੀ ਚਲੇ ਜਾਂਦੀ। ਮੈਂ ਕਹਿੰਦੀ ਚੰਗਾ ਹੋ ਗਿਆ, ਮਰ ਗਈ, ਮੇਰੇ ਨਾਲ ਲੜ ਕੇ ਵੀ ਨਾ ਗਈ। ਆਏ ਉਹ ਤਾਂ ਆਪਣੀ ਮਾਂ ਨਾਲ ਗੱਲ ਨਹੀਂ ਤੀ ਕਰਦੀ ਜਿੰਨੀਆਂ ਮੇਰੇ ਨਾਲ ਮੰਮੀ, ਮੇਰੇ ਨਾਲ ਇੰਨੀ ਜ਼ਿਆਦਾ ਜੁੜ ਗਈ ਦੀ, ਮੰਮੀ ਤੂੰ ਹੀ ਮੇਰੀ ਮਾਂ ਹੈ। ਉਹ ਮੈਂ ਇੱਕ ਅੱਧੀ ਆਗ ਮਾਰਨੀ, ਉਹਨੇ ਭੱਜੀ ਨੇ ਆਉਣਾ, ਹਾਂਜੀ ਮੰਮਾ, ਹਾਂਜੀ ਮੰਮਾ ਕਰਦੀ ਨੇ ਆਉਣਾ, ਮੇਰੇ ਕੋਲ ਕੌਣ ਆਊਗਾ? ਮੇਰਾ ਸਭ ਕੁਛ ਖਤਮ ਕਰ ਗਈ, ਮੇਰਾ ਕੁਛ ਨਹੀਂ ਛੱਡ ਗਈ ਰੱਬ ਹੋਏ। ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ, ਜੱਤੀ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਪਰਿਵਾਰ ਦੇ ਇਹ ਹਾਲਾਤ ਨੇ। ਤੁਸੀਂ ਵੀ ਨਾਲ ਸੀਗੇ ਕਿਉਂਕਿ ਤੁਸੀਂ ਵੀ ਧਰਨੇ ਦਿੰਦੇ ਰਹੇ ਹੋ, ਤੁਸੀਂ ਨਾਲ ਅਧਿਆਪਕ ਹੋ ਜੀ? ਅਸੀਂ ਵੀ ਅਸਿਸਟੈਂਟ ਪ੍ਰੋਫੈਸਰ ਹਾਂ। ਸਾਨੂੰ ਵੀ ਸਰਕਾਰ ਵੱਲੋਂ ਅਪੁਆਇੰਟਮੈਂਟ ਲੈਟਰ ਮਿਲੇ ਹੋਏ ਸੀ, ਜਿਵੇਂ ਸਾਡੇ ਮੈਡਮ ਬਲਵਿੰਦਰ ਜੀ ਨੇ ਸੀ, ਅਤੇ ਅਸੀਂ ਸਰਕਾਰ ਤੋਂ ਇਹ ਮੰਗ ਕਰ ਰਹੇ ਸੀਗੇ ਕਿ ਸਾਨੂੰ ਹੁਣ ਸਾਡੀਆਂ ਸੇਵਾਵਾਂ ਕਾਲਜਾਂ ਦੇ ਵਿੱਚ ਲਈਆਂ ਜਾਣ, ਕਿਉਂਕਿ 2 ਸਾਲਾਂ ਤੋਂ ਸਾਡੇ ਸਾਰੇ ਕੈਂਡੀਡੇਟ ਬਹੁਤ ਸਾਰੀ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਨੇ। ਇੱਕ ਵਾਰੀ ਮੇਰਾ ਵੀ ਐਕਸੀਡੈਂਟ ਹੋ ਚੁੱਕਿਆ, ਮੈਂ ਵੀ ਮਰ ਕੇ ਬਚਿਆਂਗਾ। ਹੋਰ ਵੀ ਸਾਡੇ ਬਹੁਤ ਸਾਰੇ ਕੈਂਡੀਡੇਟਸ ਇਸ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਨੇ। ਹੁਣ ਉਹਨਾਂ ਨੇ ਸੁਸਾਈਡ ਨੋਟ ਲਿਖਿਆ, ਉਹਦੇ ਵਿੱਚ ਉਹਨਾਂ ਨੇ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਨੇ ਸੁਸਾਈਡ ਨੋਟ 'ਚ ਸਿੱਖਿਆ ਮੰਤਰੀ ਦਾ ਵੀ ਨਾਂ ਲਿਤਾ ਸੀ, ਹਰਜੋਤ ਬੈਂਸ ਦਾ। ਕਾਰਨ ਕੀ ਲੱਗਦਾ ਜੀ? ਹੁਣ ਦੇਖੋ, ਹੁਣ ਸਾਡੇ ਕੋਲ ਤਾਂ ਉਹ ਜੋ ਲਿਖਤੀ ਦੇ ਗਏ ਸਾਡੇ ਵਾਸਤੇ ਤਾਂ ਉਹੀ ਸਭ ਕੁਛ ਆ, ਅਸੀਂ ਉਸਨੂੰ ਹੀ ਸਬੂਤ ਮੰਨਾਂਗੇ, ਅਸੀਂ ਉਸਨੂੰ ਹੀ ਜਾਇਜ਼ ਮੰਨਾਂਗੇ। ਮੂੰਹੋਂ ਤੋਂ ਹੀ ਬਹੁਤ ਸਾਰੇ ਲੋਕ ਬਹੁਤ ਗੱਲਾਂ ਵੀ ਕਰਦੇ ਨੇ, ਜਿਵੇਂ ਤੁਸੀਂ ਹੁਣ ਮੈਡਮ ਨੇ ਵੀ ਇਹਨਾਂ ਦੀ ਸਾਸੂ ਮਾਂ ਇਹਨਾਂ ਨੇ ਵੀ ਗੱਲ ਕਰੀ ਕਿ ਇਹਨਾਂ ਦੇ ਹਸਬੈਂਡ ਬਲਵਿੰਦਰ ਕੌਰ ਦੇ ਹਸਬੈਂਡ ਅਤੇ ਉਹਨਾਂ ਦੇ ਸਹੁਰਾ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ 'ਤੇ ਉਹਨਾਂ ਨੂੰ FIR ਕੀਤੀ ਆ। ਹੁਣ ਇਹ 2 ਪਰਿਵਾਰਾਂ ਦੀ ਲੜਾਈ ਨਹੀਂ ਹੈਗੀ, ਸਾਨੂੰ ਇਸ ਲੜਾਈ ਨੂੰ ਐਵੇਂ ਨਹੀਂ ਬਣਾ ਕੇ ਦੇਖਣਾ ਚਾਹੀਦਾ ਕਿ 2 ਪਰਿਵਾਰਾਂ ਦੀ ਲੜਾਈ ਹੈ। ਹੁਣ ਕਿਉਂਕਿ ਉਸ ਦੇ ਵਿੱਚ ਹਰਜੋਤ ਸਿੰਘ ਬੈਂਸ ਦਾ ਨਾਮ ਕਲੀਅਰ ਉਹਨਾਂ ਨੇ ਲਿਖਿਆ, ਇਸ ਕਰਕੇ ਸਰਕਾਰ ਹਰ ਆਪਣੀ ਵਾਹ ਲਾਏਗੀ ਕਿ ਉਹ ਸਰਕਾਰ ਇਹਦੇ ਵਿੱਚੋਂ ਬਰੀ ਹੋਵੇ। ਪਰ ਕਿਉਂਕਿ ਸਰਕਾਰ ਇਸ ਦੀ ਮੁੱਖ ਦੋਸ਼ੀ ਆ, ਇਹ ਇਕੱਲੇ ਸਾਡੇ ਮੈਡਮ ਬਲਵਿੰਦਰ ਕੌਰ ਦੀ ਨਹੀਂ ਹੈ, ਬਾਕੀ ਸਾਰੇ ਸਾਡੇ ਬਹੁਤ ਸਾਰੇ ਗ੍ਰਿਫਤਾਰ ਕਿਸ ਆਧਾਰ 'ਤੇ ਕੀਤਾ ਹੈ ਕਿ ਲੜਾਈ ਹੋਈ ਸੀ ਆਪਸ ਪਰਿਵਾਰ 'ਚ ਕੀ ਸੀ? ਉਹ
हाँ जी उन्हों का तो यही कहना सी कि परिवारों के आपस के इन्हों की बनती नहीं सी डाउरी का केस आ जा होर भी है तो हूँ ये तो हूँ देखो देख सकते इन्हों के घर सब कुछ इन्हों को मेरे हो ही नहीं गा कुछ एवं का कि जिद पर हूँ सर मैं जिमें तुम्हें पहला भी गल कही कि मूह तो ही बंदे बहुत कुछ कहने वर्बली नहीं असं मनोंगे असी जो जे अपने सुसाइड नोट दे के गए ने असी उन्हों ही अथेंटिक मिले मनोंगे तो ये मैं एक गल होर भी कहनी चाहना कि सानू लगता होएगा कि यह सुसाइड आ पर मैनू ये लगता ये सुसाइड नहीं है ये इंस्टीट्यूशनल मर्डर है ये सरकार जिम्मेवार है इसकी ये सरकार आम आदमी पार्टी हरजोत सिंह बैंस इस कतल दे जिम्मेवार ने जिस तरीके सुखबीर सिंह बादल ने बिक्रम सिंह मजीठिया ने प्रगट सिंह तक ने परसों जताया प्रगट सिंह वालों ही जो है वो अपॉइंटमेंट लैटर दिता गया से जिसते करके हाले तक नौकरी नहीं मिली दो साल तो वध समा हो चुके हैं और भी इतने लोग मौजूद ने पर वड्डा सवाल यह खड़े हो रहे हैं कि दो एंगल निकल के सामने आ रहे हैं एक जिस बलविंदर सिंह वालों के नोट मिलेगा गया परिवार को जिस लिखा गया है कि नौकरी ना मिलने कारण दो साल संघर्ष करने के बावजूद जो रहेगा वो इन्ने मजबूर हो गई सी मेंटल हेल्थ इन्नी परेशान हो गई सी कि सुसाइड करने से मजबूर हो गई। दूजी गल पुलिस वालों जी एफ आई आर दर्ज की गई है उसके यह आरोप लाया गया है कि परिवार वालों उन्होंने परेशान किया जा रहा है जिसके करके उन्होंने वालों सुसाइड किया गया हूँ दो एंगल बने हुए हैं इन्होंने जो संघर्ष कर रहे थे अध्यापक जो अपॉइंटमेंट लैटर लेके बैठे ने पर हले तक नौकरी नहीं मिली उन्होंने की कहना उदों जान लें बलविंदर कौर थोड़े नाल भी होंगे सके धरने च पहुँचते सके कहो जे सके कि जो पुलिस ने मामला दर्ज किया है पुलिस कह रही है कि परिवारिक लड़ाई सी कि सच्चाई लगती है कि कदे गल हुई इस बारे सर जो भी मैम मिलते सके मैम की हालत आप जो लास्ट धरना लाया सीगा इत्थे तो उस वेले मैम सानू मिले सीगे असी फोन किया उन्होंने भी तुम आना ही नहीं आना तो उन्होंने सानू दस्या सीगा कि मेरा मिसकैरेज हो गया मैं नहीं आ सकती पर हले वो लास्ट संडे साडे कोल आके गए तो कितने ना कितने वो जॉब नू लैके बहुत डिप्रेस सीगे क्योंकि पिछली जॉब साडे तो छड़ाती गई हुण जिहड़ी जॉब मिली सीगी इहदे विच भी सानू स्टेशन अलॉटमेंट नहीं हुई सीगी साडी डिपार्टमेंटल जॉइनिंग होई नू दो साल हो गए अराउंड तो इस करके वो जो भी मतलब उन्होंने डिप्रेशन की वजह ਦੇ ਨਾਲ ਉਹਨਾਂ ਦੇ ਦੋ ਵਾਰੀ ਮਿਸਕੈਰੇਜ ਹੋ ਗਏ ਤੇ 6 ਮੰਥ ਦੇ ਵਿੱਚ ਹੋਏ ਜਿਹਦੇ ਕਰਕੇ ਮਤਲਬ ਤੁਸੀਂ ਇਹ ਕਹਿ ਸਕਦੇ ਹੋ ਪਹਾੜਾ ਦੁੱਖ ਦਾ ਪਹਾੜ ਟੁੱਟ ਜਾਣਾ ਵੀ ਇੱਕ ਤਰਫ ਤੁਹਾਨੂੰ ਨੌਕਰੀ ਨਹੀਂ ਹੈ ਤੁਸੀਂ ਪਿਛਲੀ ਨੌਕਰੀ ਛੱਡ ਚੁੱਕੇ ਉਹਦਾ ਸਟ੍ਰੈਸ ਨਾਲ ਤੁਹਾਡੇ ਇਹੋ ਜਿਹੀਆਂ ਸਿਚੁਏਸ਼ਨਸ ਹੋ ਜਾਂਦੀਆਂ ਨੇ ਤਾਂ ਇਸ ਕਰਕੇ ਮੈਡਮ ਬਹੁਤ ਪਰੇਸ਼ਾਨ ਸੀਗੇ ਪਰ ਕਦੇ ਵੀ ਉਹਨਾਂ ਨੇ ਕਿਉਂਕਿ ਉਹ ਧਰਨੇ 'ਤੇ ਆਉਂਦੇ ਰਹਿੰਦੇ ਸੀਗੇ ਇੰਨੀ ਹਾਲਤ ਸਿਚੁਏਸ਼ਨ ਫਿਜ਼ੀਕਲੀ ਉਹ ਵੀਕ ਹੋਣ ਕਰਕੇ ਵੀ ਫਿਰ ਵੀ ਉਹਦੇ ਬਾਵਜੂਦ ਵੀ ਉਹ ਆਉਂਦੇ ਰਹਿੰਦੇ ਸੀਗੇ ਧਰਨੇ 'ਤੇ ਅਤੇ ਉਹਨਾਂ ਨੇ ਕਦੇ ਇਹ ਗੱਲ ਨਹੀਂ ਕਹੀ ਕਿ ਮੈਨੂੰ ਆਪਣੀ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਹੈ ਬਲਕਿ ਉਹਨਾਂ ਦੇ ਹਸਬੈਂਡ ਵੀ ਜੇ ਮੈਮ ਨਹੀਂ ਆਉਂਦੇ ਸੀਗੇ ਉਹਨਾਂ ਦੇ ਹਸਬੈਂਡ ਵੀ ਨਾਲ ਆਉਂਦੇ ਸੀਗੇ ਉਹਨਾਂ ਦੇ ਹਸਬੈਂਡ ਜ਼ਰੂਰ ਧਰਨੇ 'ਚ ਆਉਂਦੇ ਸੀਗੇ ਇੱਕ ਪਾਸੇ ਤਾਂ ਸੁਸਾਈਡ ਨੋਟ 'ਚ ਲਿਖਿਆ ਗਿਆ ਕਿ ਮੇਰਾ ਪਰਿਵਾਰ ਦਾ ਇਸ ਤੋਂ ਕੋਈ ਲੈਣਾ ਦੇਣਾ ਨਹੀਂ ਹੈ ਪਰ ਮਾਮਲਾ ਜ਼ਰੂਰ ਦਰਜ ਕੀਤਾ ਗਿਆ ਜੇ ਪਤੀ ਦੀ ਗੱਲ ਕਰ ਲਈ ਫਾਦਰ ਇਨ ਲਾਅ ਦੀ ਗੱਲ ਕਰ ਲਈ ਕਾਰਨ ਕੀ ਲੱਗ ਰਿਹਾ ਪੁਲਿਸ ਕੀ ਤੱਥ ਦੇ ਰਹੀ ਹੈ ਸਰ ਹਾਲੇ ਸਾਡੇ ਕੋਲ ਜਿਹੜੀ ਐਫ ਆਈ ਆਰ ਜੋ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਲੜਕੀ ਦੇ ਮਤਲਬ ਪੇਕੇ ਪਰਿਵਾਰ ਵੱਲੋਂ ਉਹਦੀ ਕਾਪੀ ਆਈ ਹੈ ਉਹਦੇ 'ਚ ਉਹਨਾਂ ਨੇ ਮਤਲਬ ਪਰਿਵਾਰ ਦੇ ਜਿਹੜੇ ਉਹਨਾਂ ਦੇ ਹਸਬੈਂਡ ਅਤੇ ਉਹਨਾਂ ਦੇ ਫਾਦਰ ਇਨ ਲਾਅ ਨੇ ਉਹਨਾਂ 'ਤੇ ਮਤਲਬ ਮੁਕੱਦਮਾ ਦਰਜ ਕਰਨ ਦੀ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਬਟ ਸਰ ਜਿਹੜਾ ਸੁਸਾਈਡ ਨੋਟ ਆ ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਇਹ ਗੱਲ ਲਿਖੀ ਹੈ ਵੀ ਮੇਰਾ ਮੇਰੇ ਪਰਿਵਾਰ ਦਾ ਜਾਂ ਕਿਸੇ ਵੀ ਦੋਸਤ ਮਿੱਤਰ ਦਾ ਇਹਦੇ 'ਚ ਕੋਈ ਦੋਸ਼ ਨਹੀਂ ਹੈਗਾ ਜਿਹੜਾ ਮੇਰਾ ਪਰਿਵਾਰ ਆ ਉਹ ਬੇਦੋਸ਼ ਹੈ ਅਤੇ ਜਿਹੜੀ ਮੇਰੀ ਸਾਰੀ ਦੀ ਸਾਰੀ ਜਿਹੜੀ ਮੇਰੀ ਮੌਤ ਦਾ ਜ਼ਿੰਮੇਵਾਰ ਉਹ ਪੰਜਾਬ ਸਰਕਾਰ ਹੈ ਅਤੇ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਉਹ ਬਾਈ ਨੇਮ ਉਹਨਾਂ ਨੇ ਉਹ ਲਿਖਿਆ ਹੋਇਆ ਬਲਵਿੰਦਰ ਕੌਰ ਦੇ ਪੇਰੈਂਟਸ ਜਿਹੜੇ ਹੈਗੇ ਆ ਉਹ ਆਰੋਪ ਲਾ ਰਹੇ ਨੇ ਕਿ ਪਰਿਵਾਰ 'ਚ ਨੋਕਝੋਕ ਹੁੰਦੀ ਸੀ ਇਸ ਕਰਕੇ ਸੁਸਾਈਡ ਕੀਤਾ ਕਾਰਨ ਹਾਂਜੀ ਜਿਹੜੀ ਐਪਲੀਕੇਸ਼ਨ ਆ ਉਹ ਬਲਵਿੰਦਰ ਕੌਰ ਜੀ ਦੇ ਮਤਲਬ ਜਿਹੜੇ ਬ੍ਰਦਰ ਨੇ ਉਹਨਾਂ ਨੇ ਦਿੱਤੀ ਹੈ ਉਹਨਾਂ ਨੇ ਇਹ ਦੋਸ਼ ਲਾਇਆ ਵੀ ਜਿਹੜਾ ਪਰਿਵਾਰ ਦੇ ਵਿੱਚ ਮਾੜੀ ਮੋਟੀ ਨੋਕਝੋਕ ਹੁੰਦੀ ਸੀਗੀ ਅਤੇ ਉਹਦੇ ਕਰਕੇ ਉਹਨਾਂ ਨੇ ਸੁਸਾਈਡ ਕੀਤਾ ਬਟ ਉਹਨਾਂ ਨੇ ਜਿਹੜਾ ਸੁਸਾਈਡ ਨੋਟ ਆ ਜਿਹੜਾ ਬਲਵਿੰਦਰ ਕੌਰ ਜੀ ਨੇ ਆਪਦੇ ਬਾਏ ਸਿਗਨੇਚਰ ਕੀਤੇ ਨੇ ਆਪਣਾ ਬਲੱਡ ਕੱਢ ਕੇ ਉਹਦੇ 'ਤੇ ਲਾ ਕੇ ਬਕਾਇਦਾ ਉਹਨੂੰ ਸਾਰਾ ਸਬੂਤ ਦਿੱਤੇ ਹੋਏ ਨੇ ਵੀ ਜਿਹੜਾ ਮੇਰੇ ਮਤਲਬ ਸੁਸਾਈਡ ਦਾ ਜਿਹੜਾ ਕਾਰਨ ਆ ਉਹ ਸਿਰਫ ਤਾਂ ਸਿਰਫ ਪੰਜਾਬ ਸਰਕਾਰ ਹੈ ਐਜੂਕੇਸ਼ਨ ਮਿਨਿਸਟਰ ਹੈ ਜਿਹੜਾ ਐਜੂਕੇਸ਼ਨ ਮਹਿਕਮਾ ਜਿਹੜਾ ਉਹਨਾਂ ਨੂੰ ਮਤਲਬ ਪਿਛਲੇ 2 ਸਾਲਾਂ ਤੋਂ ਉਹਨਾਂ ਦੀਆਂ ਸਾਡੀਆਂ ਜਿਹੜੀਆਂ ਮੰਗਾਂ ਨੂੰ ਲਟਕਾ ਰਿਹਾ ਸਾਨੂੰ ਸਟੇਸ਼ਨ ਦੇ ਦਿੱਤੇ ਸਟੇਸ਼ਨ ਨਹੀਂ ਦਿੱਤੇ ਗਏ ਜੁਆਇਨ ਕਰਾ ਤਾ ਸਾਡੀਆਂ ਪੁਰਾਣੀਆਂ ਨੌਕਰੀਆਂ ਛੁਡਵਾ ਲਈਆਂ ਸਾਰੇ ਹੀ ਬੰਦੇ ਡਿਪਰੈਸ਼ਨ 'ਚ ਨਹੀਂ ਸਾਡੇ ਫਰੰਟ ਦੇ ਅਤੇ ਅਸੀਂ ਇਹਦੇ ਮਤਲਬ ਇਹਨਾਂ ਦੇ ਮੌਤ ਦੇ ਇਨਸਾਫ ਲਈ ਵੀ ਅਸੀਂ ਵੱਡੇ ਪੱਧਰ 'ਤੇ ਸੰਘਰਸ਼ ਵਿੱਢਾਂਗੇ ਹੁਣ ਸਾਡੀ ਇਹ ਸਰਕਾਰ ਨੂੰ ਮਤਲਬ ਚੇਤਾਵਨੀ ਕੋਈ ਰਣਨੀਤੀ ਬਣਾਈ ਹੈ ਇਸ ਨੂੰ ਲੈ ਕੇ ਕੀ ਸਾਡੇ ਫਰੰਟ ਦੀ ਮੀਟਿੰਗ ਚੱਲ ਰਹੀ ਹੈ ਜੀ ਅਸੀਂ ਇਹ ਰਣਨੀਤੀ ਵੱਡੇ ਪੱਧਰ 'ਤੇ ਬਣਾ ਰਹੇ ਹਾਂ ਵੀ ਅਸੀਂ ਇਹ ਵੱਡਾ ਸੰਘਰਸ਼ ਕਰਾਂਗੇ ਕਿਉਂਕਿ ਇੱਕ ਦੇਖੋ ਜੀ ਕਿਸੇ ਲਈ ਕਿਸ ਜਾਣ ਗਈ ਹੈ ਕਿਸੇ ਦੀ ਹੈ ਨਾ ਮਤਲਬ ਤੁਸੀਂ ਦੇਖੋ ਇੱਕ ਅਸਿਸਟੈਂਟ ਪ੍ਰੋਫੈਸਰ ਜਿਹੜਾ ਕਿ ਨੈਟ ਕੁਆਲੀਫਾਈ ਕੀਤਾ ਐਮ ਏ ਕੀਤੀ ਉਹਨੇ ਸ਼ਾਇਦ ਪੀ ਐਚ ਡੀ ਵੀ ਕਰ ਰਹੇ ਨੇ ਉਹਨਾਂ ਨੇ ਮਤਲਬ ਆਪਾਂ ਕਹਿੰਦੇ ਹਿਊਮਨ ਸੋਰਸ ਸਾਡਾ ਡਰੇਨ ਬ੍ਰੇਨ ਡਰੇਨ ਹੋ ਰਿਹਾ ਪਰ ਜਿਹੜਾ ਇੱਥੇ ਜਿਹੜਾ ਜੀ ਮਤਲਬ ਚਾਹੁੰਦਾ ਬੰਦਾ
ਜਿਹੜਾ ਪੜ੍ਹਦਾ ਇੰਨੀ ਮਿਹਨਤ ਕਰਦਾ ਉਹਦੇ ਨਾਲ ਆਹ ਮਤਲਬ ਪੁਲਿਸ ਇਹ ਵੀ ਕਰੀ ਕਰੀ ਕੋਈ ਆਪਸ 'ਚ ਕੋਈ ਟੈਕਸਟ ਮਿਲਣੇ ਜਾਂ ਵੋਇਸ ਮੇਲ ਮੈਸੇਜ ਮਿਲਣੇ ਜਿਸ ਥੋੜ੍ਹੀ ਜਿਹੀ ਨੋਕ ਝੋਕ ਦਿਖੀ ਹੈ ਉਹ ਅਸੀਂ ਜੀ ਉਹ ਵੈਸੇ ਮੈਂ ਨਹੀਂ ਉਹ ਸੁਣਿਆ ਗਾ ਬਟ ਪਰਿਵਾਰ ਦੇ ਕੋਲ ਅਸੀਂ ਆਏ ਸੀ ਪਰਿਵਾਰ ਨੇ ਕਿਹਾ ਸੀਗਾ ਵੀ ਜਦੋਂ ਉਹ ਜਾਣ ਲੱਗਿਆ ਨਾ ਘਰੋਂ ਉਸ ਤੋਂ ਪਹਿਲਾਂ ਉਹ ਮੈਸੇਜ ਛੱਡ ਕੇ ਗਏ ਸੀ ਆਪਣੇ ਹਸਬੈਂਡ ਦੇ ਫੋਨ 'ਤੇ ਵੀ ਮੈਂ ਹੁਣ ਸਦਾ ਲਈ ਚੱਲੀ ਹਾਂ ਫਤਿਹ ਬੁਲਾ ਕੇ ਕਹਿ ਕੇ ਗਏ ਨਹੀਂ ਮੈਂ ਸਦਾ ਲਈ ਚੱਲੀ ਹਾਂ ਹੁਣ ਮੈਨੂੰ ਨਾ ਭਾਲਿਓ ਮਤਲਬ ਇਸ ਤਰ੍ਹਾਂ ਦਾ ਕੁਛ ਦੇ ਕੇ ਗਏ ਨੇ ਪਰ ਅਸੀਂ ਉਹ ਸੁਣਿਆ ਨਹੀਂ ਹੈਗਾ ਅਸੀਂ ਪੁਲਿਸ ਸਟੇਸ਼ਨ ਵੀ ਜਾ ਕੇ ਇਸ ਬਾਰੇ ਵੈਰੀਫਾਈ ਕਰਦੇ ਹਾਂ ਵੀ ਕੀ ਉਹ ਬਿਆਨ ਦੇਖੀ ਗਏ ਨੇ ਕਿਸ ਤਰ੍ਹਾਂ ਦੇ ਗਏ ਨੇ ਬਟ ਜਿਹੜਾ ਤੁਹਾਡੇ ਕੋਲ ਸੂਸਾਈਡ ਨੋਟ ਹੈ ਉਹਦੇ 'ਚ ਇਹ ਮੈਨਸ਼ਨ ਹੈ ਵੀ ਪਰਿਵਾਰ ਦਾ ਕੋਈ ਦੋਸ਼ ਨਹੀਂ ਸਿਰਫ ਸਿੱਖਿਆ ਮਹਿਕਮਾ ਇਹਦਾ ਦੋਸ਼ੀ ਆ ਉਹਨਾਂ ਦੀ ਮੌਤ ਦਾ ਪੜ੍ਹ ਲਿਖ ਕੇ ਅਪੁਆਇੰਟਮੈਂਟ ਲੈਟਰ ਲਿੱਤਾ ਤਾਂ ਨੌਕਰੀ ਮਿਲੇਗੀ ਪਰ 2 ਸਾਲ ਤੱਕ ਸਿਰਫ ਅਪੁਆਇੰਟਮੈਂਟ ਲੈਟਰ ਹੱਥ 'ਚ ਲੈ ਕੇ ਧਰਨਾ ਦੇਣਾ ਪਿਆ 2 ਵਾਰ ਮਿਸਕੈਰੇਜ ਹੋਏ ਪਰੇਸ਼ਾਨੀ ਸੀਗੀ ਸ਼ਾਇਦ ਆਹ ਕਾਰਨ ਨੇ ਜਾਂ ਕੋਈ ਮਾਨਸਿਕ ਪਰੇਸ਼ਾਨੀ ਸੀਗੀ ਜਾਂ ਪਰਿਵਾਰਿਕ ਕੋਈ ਝਗੜਾ ਸੀਗਾ ਜਿਵੇਂ ਪੁਲਿਸ ਨੇ ਮਾਮਲਾ ਦਰਜ ਕੀਤਾ ਜਿਸ ਦੇ ਉੱਤੇ ਜਿਸ ਆਧਾਰ 'ਤੇ ਅਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਫਿਲਹਾਲ ਤਾਂ ਪੁਲਿਸ ਇਨਵੈਸਟੀਗੇਸ਼ਨ 'ਚ ਪਤਾ ਲੱਗਣਗੀਆਂ ਪਰ ਫਿਲਹਾਲ ਇੱਕ ਦੁੱਖਾਂ ਦਾ ਪਹਾੜ ਜਿਹੜਾ ਹੈਗਾ ਉਹ ਪਰਿਵਾਰ ਦੇ ਉੱਤੇ ਜ਼ਰੂਰ ਟੁੱਟਿਆ ਹੋਇਆ ਉਹ ਤਾਂ ਇਹੀ ਕਹਿੰਦੇ ਸੀਗੇ ਕਿ ਕੋਈ ਇਹੋ ਜਿਹਾ ਦੁੱਖਾਂ ਦਾ ਪਹਾੜ ਉਹਨਾਂ ਨੇ ਟੁੱਟਿਆ ਹੋਇਆ ਇੰਨਾ ਇਮੋਸ਼ਨਲ ਹੋ ਕੇ ਉਹ ਇਹੀ ਕਹਿੰਦੇ ਰਹੇ ਕਿ ਇਸ ਤਾਂ ਧੀਆਂ ਵਾਂਗ ਉਹਨੂੰ ਜਿਹੜਾ ਹੈ ਉਹ ਰੱਖਿਆ ਸੀਗਾ ਮੈਨੂੰ ਤਾਂ ਆਪ ਉਹ ਬਲਵਿੰਦਰ ਕੌਰ ਇਹ ਕਹਿੰਦੀ ਸੀ ਕਿ ਜਿਹੜੀ ਉਹਨਾਂ ਦੀ ਮਦਰ ਇਨ ਲਾਅ ਨੇ ਜਿਹਨਾਂ ਗੱਲ ਕੀਤੀ ਇਹ ਹਮੇਸ਼ਾ ਤੋਂ ਮੈਨੂੰ ਆਪਣੀ ਮਾਂ ਵਾਂਗ ਸਮਝ ਕੇ ਮੇਰੇ ਨਾਲ ਸਾਰੀਆਂ ਗੱਲਾਂ ਜਿਹੜੀਆਂ ਸ਼ੇਅਰ ਕੀਤੀਆਂ ਨੇ ਕਾਫੀ ਪਰੇਸ਼ਾਨ ਪਿਛਲੇ ਸਮੇਂ ਤੋਂ ਚੱਲ ਰਹੀ ਸੀਗੀ ਅਤੇ ਇਹ ਗੱਲਾਂ ਜਿਹੜੀਆਂ ਉਹਨੇ ਜ਼ਰੂਰ ਪਰਿਵਾਰ ਨੇ ਰੱਖੀਆਂ ਨੇ ਹਾਲਾਂਕਿ ਜੇ ਇਹਨਾਂ ਦੇ ਪਤੀ ਦੀ ਗੱਲ ਕਰ ਲਈ ਬੇਟੇ ਦੀ ਗੱਲ ਕਰ ਲਈ ਉਹ ਫਿਲਹਾਲ ਪੁਲਿਸ ਹਿਰਾਸਤ 'ਚ ਨੇ ਅਤੇ ਪੁਲਿਸ ਜਿਹੜੀ ਹੈ ਫਿਲਹਾਲ ਅੱਗੇ ਇਨਵੈਸਟੀਗੇਸ਼ਨ ਕਰ ਰਹੀ ਹੈ ਹੋਰ ਵੀ ਇੱਥੇ ਜਿਹੜੇ ਮੈਂਬਰ ਨੇ ਇਹਨਾਂ ਦੇ ਸੰਘਰਸ਼ ਕਰ ਰਹੇ ਸੀਗੇ ਉਹ ਇਸ ਵਕਤ ਮੌਜੂਦ ਨੇ ਤੁਸੀਂ ਕੀ ਕਹੋਗੇ ਕੀ ਲੱਗ ਰਿਹਾ ਕਿ ਵਾਕਈ ਨੌਕਰੀ ਕਰਕੇ ਪਰੇਸ਼ਾਨੀ ਸੀਗੀ ਜਾਂ ਨੌਕਰੀ ਨਹੀਂ ਸੀਗੀ ਇਸ ਕਰਕੇ ਘਰ 'ਚ ਪਰੇਸ਼ਾਨੀ ਸੀਗੀ ਕੀ ਲੱਗਦਾ ਹਾਂਜੀ ਸਾਡੇ ਕੋਲ ਉਹਨਾਂ ਦੇ ਇਹਨਾਂ ਨੇ ਜਿਹੜੇ ਸੁਸਾਈਡ ਨੋਟ ਦੇ ਛੱਡ ਕੇ ਗਏ ਨੇ ਸਾਡੇ ਕੋਲ ਉਹੀ ਸਬੂਤ ਆ ਕਿਉਂਕਿ ਉਹਨਾਂ ਦਾ ਆਪ ਦਾ ਲਿਖਿਆ ਹੋਇਆ ਹੁਣ ਅਸੀਂ ਕੋਈ ਕੁਛ ਵੀ ਕਹੇ ਮੂੰਹ ਤੋਂ ਜੋ ਬੋਲੇ ਪਰ ਉਹ ਰਿਟਰਨ ਦੇ ਵਿੱਚ ਜੋ ਲਿਖ ਕੇ ਗਏ ਨੇ ਅਸੀਂ ਤਾਂ ਉਹਨਾਂ ਨੂੰ ਉਸ ਚੀਜ਼ ਨੂੰ ਹੀ ਸਬੂਤ ਮੰਨਾਂਗੇ ਅਤੇ ਜੋ ਲਿਖ ਕੇ ਗਏ ਨੇ ਜੇਕਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਤਾਂ ਉਹ ਬਕਾਇਦਾ ਉਹਦੇ ਵਿੱਚ ਵੀ ਮੈਂਸ਼ਨ ਕਰਦੇ ਪਰ ਉਹਨਾਂ ਨੇ ਘਰ ਦੇ ਵਿੱਚ ਜਿਹੜੀ ਪ੍ਰੋਬਲਮ ਹੈ ਕੋਈ ਵੀ ਹੈ ਉਹਦੇ ਵਿੱਚ ਮੈਂਸ਼ਨ ਨਹੀਂ ਕੀਤੀ ਤਾਂ ਕਰਕੇ ਸਾਨੂੰ ਲੱਗਦਾ ਕਿ ਜਿਹੜੀ ਇਹ ਗੱਲ ਆ ਘਰ ਦੇ ਵਿੱਚ ਪ੍ਰੋਬਲਮਸ ਨੇ ਇਹ ਬਣਾਈ ਗਈ ਹੈ ਔਰ ਦੂਸਰਾ ਸਾਨੂੰ ਇਹ ਵੀ ਲੱਗਦਾ ਇਹ ਜਿਹੜੀ ਲੜਾਈ ਆ ਇਹ ਇਹਨਾਂ ਦੀ ਸਰਕਾਰ ਦੇ ਨਾਲ ਲੜਾਈ ਆ ਸਾਡੀ ਲੜਾਈ ਸਰਕਾਰ ਦੇ ਨਾਲ ਆ ਇਹਨਾਂ ਨੂੰ 2 ਪਰਿਵਾਰਾਂ ਦੇ ਵਿੱਚ ਉਲਝਾਇਆ ਗਿਆ ਔਰ ਅਸੀਂ ਮੰਗ ਕਰਦੇ ਹਾਂ ਕਿ ਇਸ ਦੀ ਨਿਰਪੱਖ ਜਾਂਚ ਹੋਵੇ ਕਿਉਂਕਿ ਉਹਨਾਂ ਦੇ ਸੁਸਾਈਡ ਨੋਟ ਦੇ ਵਿੱਚ ਜਿਵੇਂ ਸਾਡੇ ਸਾਥੀ ਨੇ ਪਹਿਲਾਂ ਵੀ ਕਿਹਾ ਕਿ ਐਜੂਕੇਸ਼ਨ ਮਿਨਿਸਟਰ ਦਾ ਨਾਮ ਲੈ ਆ ਰਿਹਾ ਸਾਨੂੰ ਹੁਣ ਵੀ ਇਹ ਵੀ ਲੱਗਦਾ ਕਿ ਸਰਕਾਰ ਆਪਣੀ ਹੱਦ ਦਰਜੇ ਦੀ ਆਪਣੀ ਬਾਹਰ ਲਾਏਗੀ ਕਿ ਜਿਹੜਾ ਸਾਡਾ ਮੰਤਰੀ ਆ ਉਹ ਵੀ ਇਹਦੇ ਵਿੱਚੋਂ ਅਸੀਂ ਬਾਹਰ ਕੱਢ ਸਕੀਏ ਕਿਉਂਕਿ ਉਹ ਉਹਨਾਂ ਦਾ ਨਾਮ ਲਿਖੇ ਗਿਆ ਇਸ ਕਰਕੇ ਸਾਨੂੰ ਵੀ ਇਹ ਲੱਗਦਾ ਕਿ ਉਹ ਵੀ ਦੋਸ਼ੀ ਨੇ ਇਹ ਸਾਡੇ ਇਕੱਲੇ ਜਿਹੜੇ ਮੈਡਮ ਬਲਵਿੰਦਰ ਜੀ ਆ ਇਹਨਾਂ ਦੇ ਨਾਲ ਤੋਂ ਬਿਨਾਂ ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਨੇ ਜਿਹੜੇ ਮੈਂਟਲੀ ਲੱਗਦਾ ਕੀ ਹੈ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਦਾ ਸ਼ਿਕਾਰ ਹੋਏ ਕਿ ਕਾਂਗਰਸ ਸਰਕਾਰ ਵੇਲੇ ਜਿਹੜਾ ਹੈਗਾ ਅਪੁਆਇੰਟਮੈਂਟ ਲੈਟਰ ਦਿੱਤਾ ਗਿਆ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਸ ਸਮੇਂ ਨੌਕਰੀਆਂ ਨਹੀਂ ਦਿੱਤੀਆਂ ਕਿਉਂਕਿ ਇਹੀ ਕਾਰਨ ਲੱਗਦਾ ਕੋਈ ਹੋਰ ਕਾਰਨ ਲੱਗਦਾ ਦੇਖੋ ਜੀ ਮੇਨ ਕਾਰਨ ਤਾਂ ਜਿੱਥੇ ਤੱਕ ਸਾਨੂੰ ਲੱਗ ਰਿਹਾ ਕਿ ਸਰਕਾਰਾਂ ਦੇ ਅਸੀਂ ਉਹਨਾਂ ਦੇ ਸ਼ਿਕਾਰ ਹੋ ਰਹੇ ਹਾਂ ਸਾਡੇ 'ਤੇ ਹੁਣ ਤੱਕ ਅਸੀਂ ਮੈਂ PhD ਕਰ ਹਟੇ ਹਾਂ ਮੈਨੂੰ 3 ਸਾਲ ਹੋ ਗਏ ਹੁਣ ਤੱਕ ਅਸੀਂ ਸੜਕਾਂ 'ਤੇ ਧਰਨੇ ਲਾ ਰਹੇ ਪਿਛਲੇ 2 ਮਹੀਨਿਆਂ ਤੋਂ ਸਾਨੂੰ ਸਰਕਾਰਾਂ ਨੇ ਮਜਬੂਰ ਕਰ ਰੱਖਿਆ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਬਾਹਰ ਭੇਜਣ ਤੋਂ ਰੋਕਣੀ ਅਸੀਂ ਦੂਜੇ ਪਾਸੇ ਸਾਨੂੰ ਇੰਨੇ ਹਾਇਰ ਲੈਵਲ 'ਤੇ ਡਿਗਰੀ ਕਰਨ ਤੋਂ ਬਾਅਦ ਵੀ 3-3 ਮਹੀਨੇ 2-2 ਮਹੀਨੇ ਧਰਨੇ ਲਾਉਣੇ ਪੈ ਰਹੇ ਨੇ ਤਾਂ ਫਿਰ ਸਿਰਫ ਸਾਫ਼ ਸਾਫ਼ ਸਿੱਧ ਹੁੰਦਾ ਵੀ ਸਰਕਾਰ ਹੀ ਦੋਸ਼ੀ ਨੇ ਇਸ ਕੰਮ ਵਿੱਚ ਜੀ ਫਿਲਹਾਲ ਜਿਹੜੇ ਜਿੰਨੇ ਵੀ ਨਾਲ ਸੰਘਰਸ਼ ਕਰ ਰਹੇ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀ ਅਸੀਂ ਕਹਿ ਲਈ ਅਧਿਆਪਕ ਨੇ ਉਹ ਆਹੀ ਗੱਲ ਰੱਖ ਰਹੇ ਨੇ ਕਿ ਫਿਲਹਾਲ ਨਿਰਪੱਖ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਪਰ ਹਾਲਾਂਕਿ ਸਰਕਾਰ ਆਪਣੇ ਆਪ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਆਰੋਪੀ ਲਾ ਰਹੇ ਨੇ ਪਰ ਨਾਲ ਦੇ ਨਾਲ ਆਖਿਰਕਾਰ ਜਿਹੜਾ ਮਾਮਲਾ ਦਰਜ ਕੀਤਾ ਗਿਆ ਪੁਲਿਸ ਦਾ ਕੀ ਕਹਿਣਾ ਅਤੇ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਕੁਛ ਨਿਕਲੇਗਾ ਉਹ ਜ਼ਰੂਰ ਦੇਖਣਾ ਹੋਏ